सत श्री अकाल मित्रों। लो जी नवा दिन नवी सवेर। सवेरे सवेरे साडे फेर आ गया जी। आ देखो जी बैठा ओ दे बैठा ये आ दे बैठा चीजी चूजी खा रहा हुण बैठा आराम नाल। ओए उपर आ जा, उधर आ जा। हुण इहने उपर आऊ उधर। लो जी अज हैगा ऐतबार, चलीए आपां मंजी साहब मत्था टेकण। सवेरे सवेरे दा टाइम नाले गड्डी हो गई ओके अपनी, चलीए। चलो जी थोड़े कम सच मंद के इंसान है, मनुख है बेचारा। ये मनुखा जिंदगी एक साड़ी सारे जरूरी है। नर है, माता है, मर्द है, औरत है, सब ये जरूरी है। नर माता आ देखो जी दोपहरे मैं आया मोटर ते हाथ बैठी आ बंदा की करूगा इन्हां तो। ਉਹ देखो 15-16 ने देखो ਆ ਦੇ ਪੈ ਗਏ ਸੀ, ਭੱਜ ਗਏ। ਇੰਨਾ ਸ਼ੁਕਰ ਮੇਰੇ ਕੋਲੇ ਡੰਡਾ ਸੀ। ਇੱਥੇ ਬੈਠੇ ਸੀ, ਸਾਰੀ ਗਾਹ ਪਾਇਆ ਪਿਆ ਸੀ। ਮੈਂ ਕਿ ਘੂਰੇ ਮੈਨੂੰ ਪੈ ਗਏ ਸੀਗੇ, ਦੇਖ ਲਓ ਹੁਣ ਉੱਥੇ ਹੀ ਖੜੇ ਨੇ, ਦੇਖ ਲਓ ਓੜੇ। ਖੜ ਜਾ। ਇੱਕ ਅੱਧਾ ਵੀ ਨਹੀਂ, 15-16 ਨੇ ਬਾਈ। ਇਹਨਾਂ ਤੋਂ ਵੀ ਹੁਣ ਡਰ ਲੱਗਦਾ। ਇਹਨਾਂ ਦਾ ਕੀ ਭਰੋਸਾ ਹੁਣ, ਬੰਦਾ ਨੂੰ ਕਰਕੇ ਚੰਡ ਕੇ ਇਹਨਾਂ ਦਾ ਉਹ ਮਾਰਨਾ ਬੰਦੇ ਨੂੰ। ਪਿੱਛੇ ਜੇ ਇੱਕ ਹੋਇਆ ਨਹੀਂ, ਕਿੰਨਾ ਕਾਂਡ ਹੋਇਆ, ਬੰਦਾ ਮੋਟਰ ਤੇ ਸੀ, ਉਹਨੂੰ ਪੈ ਗਏ ਸੀ। ਦੇਖ ਲਓ ਉਹ ਦੇਖ ਖੜਾ ਝਾਕਦੇ ਨੇ ਸਿੱਧੇ। ਡਰ ਲੱਗਦਾ ਵੀ ਇਹਨਾਂ ਤੋਂ। ਲਓ ਜੀ ਅੱਜ 2.5 ਘੰਟੇ ਲਾਈਟ ਰਹਿ ਗਈ ਬੰਦ। ਅੱਜ ਚੱਲਣੀ ਵੀ ਡਬਲ ਸੀ, ਉਹੀ 2.25 ਘੰਟੇ ਲਾਈਟ ਬੰਦ ਰਹਿ ਗਈ। ਪਤਾ ਨਹੀਂ ਕੀ ਫਾਲਟ ਸੀਗਾ। ਇਹ ਜਿੱਦਾਂ ਰਾਤ ਨੂੰ ਆਉਂਦੀ ਹੁੰਦੀ ਆ, ਉਦੋਂ ਫਾਲਟ ਹੁੰਦਾ ਹੀ ਹੁੰਦਾ। ਆ ਗਏ ਹਰਾ ਵੱਢਣ, ਹਰਾ ਕੱਟ ਲਈਏ। ਇੰਨੀ ਵੋਲਟੇਜ ਘੱਟ ਆ, 1/11 ਨੂੰ ਇਹ ਪਾਣੀ ਪੈਂਦਾ, ਨਹੀਂ ਆਪਣੇ 2 ਨੂੰ ਪੈਂਦਾ ਹੁੰਦਾ। ਵੋਲਟੇਜ ਇੰਨੀ ਡਾਊਨ ਚੱਲ ਰਹੀ ਆ। ਮੇਰੀ ਸਲਾਹ ਸੀ ਵੀ ਉਹ 2/11 ਨੂੰ ਅੱਜ ਰਾਤ ਨੂੰ ਛੱਡੂਗਾ, ਵੀ ਇੱਧਰ ਭਰ ਜਾਣ। ਅੱਜ ਇੱਧਰ ਵੀ ਨਹੀਂ ਭਰਦੇ ਦਿੰਦੇ। ਚਲੋ ਉਹ 2 ਨੂੰ ਤਾਂ ਛੱਡੂ ਰਾਤ ਨੂੰ ਅੱਜ। ਉੱਧਰਲੀ ਮੋਟਰ ਤੇ ਗੇੜਾ ਮਾਰ ਕੇ ਆਉਣਾ, ਪਤਾ ਨਹੀਂ ਕਿਵੇਂ ਚੱਲਦੀ ਹੈ ਕਿ ਨਹੀਂ। ਮੈਂ ਪਹਿਲਾਂ ਹਰੇ ਦਾ ਕੰਮ ਨਿਬੇੜ ਕੇ ਬਾਅਦ 'ਚ ਜਾਊਂ ਉੱਧਰ। ਉਹ ਵੀ ਅੱਜ ਸਾਰੀ ਰਾਤ ਚਲਾ ਦੇਣੀ ਆ। ਰਹਿ ਗਏ 2 ਭਰੇ।